ਸੂਬੇ ਭਰ 'ਚ ਲਗਾਤਾਰ ਗੈਂਗਸਟਰਾਂ ਲੁਟੇਰਿਆਂ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਲੁਟੇਰਿਆਂ ਵੱਲੋਂ ਧੜੱਲੇ ਦੇ ਨਾਲ ਹਥਿਆਰਾਂ ਦੇ ਦਮ 'ਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉੱਥੇ ਹੀ ਸੂਬੇ ਭਰ 'ਚ ਗੈਂਗਸਟਰਾਂ ਵੱਲੋਂ ਵੀ ਫਰੌਤੀਆਂ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਜਿਹਾ ਇੱਕ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਕਿਸਾਨ ਆੜ੍ਹਤੀ ਨੂੰ ਫੋਨ ਕਰਕੇ 30 ਲੱਖ ਦੀ ਫਰੌਤੀ ਮੰਗੀ ਗਈ ਹੈ। ਇਸ ਮਾਮਲੇ 'ਚ ਪੁਲਿਸ ਵੱਲੋਂ ਵੀ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਦੇਖੋ ਇਹ ਪੂਰੀ ਖਬਰ। ਮਾਮਲਾ ਮੋਗੇ ਜ਼ਿਲ੍ਹੇ ਦੇ ਪਿੰਡ ਬਘੇਲੇਵਾਲਾ ਦਾ ਹੈ, ਜਿੱਥੇ ਇੱਕ ਆੜ੍ਹਤੀ ਕਿਸਾਨ ਦੇ ਕੋਲ ਵਿਦੇਸ਼ੀ ਨੰਬਰ ਤੋਂ ਫਰੌਤੀ ਦੀ ਕਾਲ ਆਉਂਦੀ ਹੈ, ਜਿਸ ਦੌਰਾਨ ਉਸ ਤੋਂ 30 ਲੱਖ ਦੀ ਫਰੌਤੀ ਮੰਗੀ ਗਈ। ਪਰ ਕਿਸਾਨ ਨੇ ਸੁਹਿਰਤਾ ਦਿਖਾਈ ਅਤੇ ਪੁਲਿਸ ਤੱਕ ਪਹੁੰਚ ਗਈ ਸੀ, ਜਿਸ ਦੇ ਉੱਤੇ ਪੁਲਿਸ ਨੇ ਵੀ ਚੌਕਸੀ ਦਿਖਾਉਂਦਿਆਂ ਤੁਰੰਤ ਪ੍ਰਭਾਵ ਦੇ ਨਾਲ ਕਾਰਵਾਈ ਕੀਤੀ ਅਤੇ ਕੁਝ ਹੀ ਸਮੇਂ ਦੇ ਵਿੱਚ ਮਾਮਲੇ ਨੂੰ ਹੱਲ ਕਰ ਲਿਆ। ਦੱਸੀਏ ਕਿ ਇਸ ਸੰਬੰਧੀ SPD ਮੋਗਾ ਅਜੇ ਰਾਮ ਸਿੰਘਣਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ ਤਰ੍ਹਾਂ ਉਹਨਾਂ ਨੇ ਇਸ ਫਰੌਤੀ ਵਾਲੇ ਮਾਮਲੇ 'ਤੇ ਕਈ ਵੱਡੇ ਖੁਲਾਸੇ ਕੀਤੇ ਨੇ। ਅਤੇ ਉੱਥੇ ਇਹਨਾਂ ਵੱਡੇ ਖੁਲਾਸਿਆਂ ਦੇ ਵਿੱਚ ਉਕਤ ਕਿਸਾਨ ਦੇ ਇੱਕ ਪਿੰਡ ਦੇ ਹੀ ਨੌਜਵਾਨ ਦੀ ਸ਼ਮੂਲੀਅਤ ਦੀ ਵੀ ਗੱਲ ਕੀਤੀ ਗਈ ਹੈ। ਕੀ ਨੇ ਉਹ ਵੱਡੇ ਖੁਲਾਸੇ, ਆਓ ਸੁਣਦੇ ਹਾਂ। ਇੱਕ ਬਘੇਲੇ ਵਾਲੇ ਪਿੰਡ ਦੇ ਵਿੱਚ ਤਰਸੇਮ ਸਿੰਘ ਨਾਂ ਦੇ ਬੰਦੇ ਨੂੰ ਥ੍ਰੈਟ ਕਾਲ ਆਈ ਸੀ 11 ਤਰੀਕ ਨੂੰ। ਇਹਨਾਂ ਦੇ ਪਿੰਡ ਦਾ ਹੀ ਰਹਿਣ ਵਾਲਾ ਹੈਗਾ ਆ ਜਸਵੀਰ ਸਿੰਘ। ਉਸ ਬੰਦੇ ਨੇ ਇਸ ਦੀ ਸਾਰੀ ਜਾਣਕਾਰੀ ਇਕੱਠੀ ਕਰਕੇ ਜਸਪਿੰਦਰ ਸਿੰਘ ਨਾਂ ਦੇ ਬੰਦੇ ਨੂੰ ਦਿੱਤੀ ਸੀ, ਸਮਾਲਸਰ ਦੇ ਨੂੰ। ਉਹਦਾ ਗਾਂ ਇੱਕ ਦੋਸਤ ਹੈਗਾ ਆ ਲਾਲੀ ਨਾਂ ਦਾ ਬੰਦਾ। ਲਾਲੀ ਨੇ ਡਾਇਰੈਕਟ ਕਾਲ ਕੀਤੀ ਤਰਸੇਮ ਨੂੰ, ਉਹਨੇ ਕਿਹਾ ਵੀ ਮੈਨੂੰ 30 ਲੱਖ ਰੁਪਈਆ ਚਾਹੀਦਾ ਆ। ਉਹਨੇ ਇਸ ਗੱਲ ਤੋਂ ਪੁੱਛਿਆ ਵੀ ਕਾਹਦਾ ਚਾਹੀਦਾ, ਉਹਨੇ ਦੱਸਿਆ ਵੀ ਮੈਂ ਗੈਂਗਸਟਰ ਬੰਦਾ ਹਾਂ ਅਤੇ ਮੈਨੂੰ ਤੇਰੇ ਕੋਲੋਂ ਫਰੌਤੀ ਚਾਹੀਦੀ ਆ। ਜਦੋਂ ਉਹਨੇ ਫਰੌਤੀ ਮੰਗੀ ਤਾਂ ਮਾਣਯੋਗ SSP ਸਾਹਿਬ ਦੇ ਧਿਆਨ ਵਿੱਚ ਤਰਸੇਮ ਸਿੰਘ ਨੇ ਲਿਆਂਦੀ। ਤਰਸੇਮ ਸਿੰਘ ਦੇ ਧਿਆਨ ਲਿਆਉਣ ਦੇ ਵਿੱਚ ਵੱਖ ਵੱਖ ਟੀਮਾਂ SSP ਸਾਹਿਬ ਵੱਲੋਂ ਲਾਈਆਂ ਗਈਆਂ ਅਤੇ ਉਹਦੇ ਵਿੱਚ ਖਾਸ ਕਰਕੇ SHO ਸਦਰ ਵੱਲੋਂ ਕੰਮ ਕਰਦੇ ਹੋਏ ਬਘੇਲੇ ਵਾਲੇ ਪਿੰਡ ਦੇ ਜਸਵੀਰ ਸਿੰਘ ਨੂੰ ਕਾਲ ਦੇ ਵਿੱਚੋਂ ਨੰਬਰ ਕੱਢ ਕੇ ਇਮੀਜੀਏਟ ਲਈ ਅਰੈਸਟ ਕੀਤਾ ਗਿਆ। ਉਹਦੀ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਹਨੇ ਇਹ ਸਾਰੀ ਜਾਣਕਾਰੀ ਇਕੱਠੀ ਕਰਕੇ ਜਸਪਿੰਦਰ ਸਿੰਘ ਨੂੰ ਦਿੱਤੀ ਸੀਗੀ। ਜਸਪਿੰਦਰ ਸਿੰਘ ਨੇ ਉਹ ਸਾਰੀ ਜਾਣਕਾਰੀ ਲਾਲੀ ਨੂੰ ਦਿੱਤੀ ਸੀਗੀ ਅਤੇ ਲਾਲੀ ਨੇ ਫਿਰ ਇਹਨਾਂ ਕੋਲੋਂ ਕਾਲ ਕਰਕੇ 30 ਲੱਖ ਰੁਪਏ ਦੀ ਸੌਰੀ ਮੰਗ ਕੀਤੀ ਸੀਗੀ। ਜਿਹੜਾ ਹੈਗਾ ਆ ਜਸਵੀਰ ਸਿੰਘ, ਇਸ ਦੇ ਉੱਪਰ 3 ਕੇਸ ਰਜਿਸਟਰ ਨੇ ਹੈਗੇ। ਜਿਹੜਾ ਜਸਪਿੰਦਰ ਸਿੰਘ ਆ ਇਸ ਉੱਪਰ 1 ਕੇਸ ਰਜਿਸਟਰ ਆ। ਜਸਪਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ? ਇਹ ਸਮਾਲਸਰ ਦਾ ਰਹਿਣ ਵਾਲਾ ਆ ਜੀ। ਇਸ ਦੇ ਉੱਤੇ ਸਾਡੇ ਕੰਟੀਨਿਊ ਰੇਡ ਜਾਰੀ ਹੋਏ, ਇਹ ਬੰਦਾ ਇਸ ਟਾਈਮ ਦੇ ਉੱਤੇ ਫਰਾਰ ਆ। ਕਿੰਨੇ ਜਣਿਆਂ ਨੂੰ ਨਾਮਜ਼ਦ ਕੀਤਾ ਸਰ? ਇਸ ਮੁਕੱਦਮੇ ਦੇ ਵਿੱਚ ਟੋਟਲ 3 ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ, 1 ਬੰਦੇ ਦੀ ਹਜੇ ਤੱਕ ਗ੍ਰਿਫਤਾਰੀ ਹੋਈ ਹੈ। ਬਾਕੀ ਪੰਜਾਬ ਭਰ ਦੇ ਵਿੱਚ ਲਗਾਤਾਰ ਜਿੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਦਾ ਮਾਮਲਾ ਸਾਹਮਣੇ ਆ ਰਿਹਾ, ਉੱਥੇ ਹੀ ਗੈਂਗਸਟਰਾਂ ਵੱਲੋਂ ਫਰੌਤੀਆਂ ਦਾ ਸਿਲਸਿਲਾ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਰ ਪੁਲਿਸ ਦੇ ਵੱਲੋਂ ਜਿੱਥੇ ਲਗਾਤਾਰ ਚੌਕਸੀ ਅਤੇ ਸੁਹਿਰਤਾ ਨਾਲ ਕੰਮ ਕੀਤਾ ਜਾ ਰਿਹਾ, ਪਰ ਉੱਥੇ ਕਿਤੇ ਨਾ ਕਿਤੇ ਇਹਨਾਂ ਮਾੜੇ ਅੰਸਰਾਂ ਦੀ ਬੇਖੌਫੀ ਵੀ ਦੇਖਣ ਨੂੰ ਨਜ਼ਰ ਆਉਂਦੀ ਹੈ। ਜ਼ਰੂਰਤ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਅਜਿਹੇ ਅੰਸਰਾਂ ਦੇ ਖਿਲਾਫ਼ ਸਖ਼ਤ ਤੋਂ ਸਖ਼ਤ ਕਦਮ ਚੁੱਕਣ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਵਾਰਦਾਤਾਂ ਨੂੰ ਠੱਲ ਪਾਈ ਜਾ ਸਕੇ। ਮੋਗਾ ਤੋਂ ਤਨਮੇ ਸਮੰਤਾ ਦੀ ਰਿਪੋਰਟ।